ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ। ਅੱਜ ਦੀ ਜੋ ਸਾਡੀ ਵੀਡੀਓ ਹੈ ਨਾ ਉਹ ਬੇਸਡ ਆ ਬੇਸਿਕਲੀ ਮੈਂ ਆਨਲਾਈਨ ਆਰਡਰ ਕੀਤੀ ਸੀ ਪੰਜਾਬੀ ਜੁੱਤੀ ਤੇ ਉਹ ਅੱਜ ਮੈਨੂੰ ਰਿਸੀਵ ਹੋਈ ਆ। ਤਾਂ ਮੈਂ ਪਾ ਕੇ ਦੇਖਣ ਲੱਗੀ ਆ, ਓਪਨਿੰਗ ਕਰਨ ਲੱਗੀ ਆ ਉਹਦੀ ਤੇ ਫਿਰ ਪਾ ਕੇ ਦਿਖਾਉਂਦੀ ਆ। ਇਹ ਮੇਰੀ ਫਰੈਂਡ ਹੈ, ਉਹਨੇ ਨਵਾਂ ਆਪਣਾ ਕੰਮ ਸ਼ੁਰੂ ਕੀਤਾ ਹੈ, ਸੋ ਮੈਂ ਉਹਦੇ ਕੋਲ ਆਰਡਰ ਕੀਤੀ ਸੀ, ਮੈਨੂੰ ਕਾਫੀ ਸੋਹਣੀ ਲੱਗੀ ਸੀ। ਸੋ ਲੈਟਸ ਅਨਬਾਕਸ ਇਟ। ਸੀਜ਼ਰ ਚਾਹੀਦੀ ਮੈਨੂੰ, ਲੈਵਾਂ। ਤੇ ਇਹਨਾਂ ਦਾ ਜੋ ਮੇਰੀ ਫਰੈਂਡ ਹੈ, ਇਹਦਾ ਜੋ ਇੰਸਟਾਗ੍ਰਾਮ ਦਾ ਅਕਾਊਂਟ ਹੈ ਉਹ ਮੇਰੇ ਤੁਹਾਡੀ ਸਕਰੀਨ ਤੇ ਆ ਰਿਹਾ ਆ, ਤੁਸੀਂ ਚੈੱਕ ਕਰ ਸਕਦੇ ਹੋ। ਇਹਨਾਂ ਕੋਲ ਬਹੁਤ ਸੋਹਣੀਆਂ ਪੰਜਾਬੀ ਜੁੱਤੀਆਂ ਅਵੇਲੇਬਲ ਨੇ ਤੇ ਮੈਨੂੰ ਐਕਚੁਅਲੀ ਇਹੀ ਪਸੰਦ ਸੀ ਐਂਡ ਇਹਦੇ 'ਚ ਸਾਈਜ਼ ਅਵੇਲੇਬਲ ਨਹੀਂ ਸੀ। ਸੋ ਜਿੱਦਾਂ ਹੀ ਸਾਈਜ਼ ਅਵੇਲੇਬਲ ਹੋਇਆ ਉਹਨੇ ਨਾਲ ਹੀ ਮੈਨੂੰ ਮੈਸੇਜ ਕਰਤਾ ਸੀ ਕਿ ਸ਼ਰਨ ਸਾਈਜ਼ ਅਵੇਲੇਬਲ ਹੋ ਗਿਆ, ਸੋ ਯੂ ਕੈਨ ਆਰਡਰ। ਤੇ ਮੈਂ ਮਿੰਟ ਨਹੀਂ ਲਾਇਆ, ਐਕਚੁਅਲੀ ਮੈਂ ਆਪਣੇ ਹਸਬੈਂਡ ਕੋਲੋਂ ਇਹ ਗਿਫਟ ਮੰਗਵਾਇਆ ਹੈ, ਉਹਨਾਂ ਨੇ ਮੈਨੂੰ ਗਿਫਟ ਕੀਤੀ ਹੈ। ਮੈਨੂੰ ਪੰਜਾਬੀ ਜੁੱਤੀਆਂ ਪਸੰਦ ਕਾਫੀ ਹੈ ਪਾਣੀਆਂ, ਤੇ ਤੁਸੀਂ ਕੰਟੈਕਟ ਕਰ ਸਕਦੇ ਹੋ ਮੇਰੀ ਫਰੈਂਡ ਨੂੰ। Oh my god, कितनी सोनी है। OMG, this is so beautiful. किधर है? See, मेरा 38 साइज आंदा है, so है 38 है। एंड ਇਹਦੀ बैक ਤੇ ਵੀ ਹੈ। Yeah, this is 38 size. Yay! Let's try it. I just hope ਮੈਨੂੰ ਆ ਜਾਵੇ। Yes, it's perfect. Oh my god, this is so nice. ਚੀਕੂ ਚੀਕੂ ਕਰਦੀ ਹੈ, ਜੁੱਤੀ ਕਰੇ ਮੁਟਿਆਰ ਦੀ ਚੀਕੂ ਚੀਕੂ। ਹੋਰ ਤਾਂ ਹੀ ਨਾ ਥੋੜੀ ਖੁੱਲੀ ਹੈ, ਥੋੜੀ ਜੀ ਹੈ ਬਟ ਉਹ ਹਾਂ ਟਾਈਟ ਨਾ ਫਿਰ ਜ਼ਿਆਦਾ ਦਰਦ ਹੁੰਦੀ ਹੈ ਨਾ, ਫਿਰ ਪਿੱਛੇ ਜ਼ਿਆਦਾ ਸ਼ੂ ਬਾਈਟ ਹੋਈ। ਬੜੀ ਚੜਦੀ ਮੇਰੀ ਅੱਖ ਹੀ ਹੈ ਜੁੱਤੀ ਤੇ, ਮੈਂ ਜਦੋਂ ਆਈ ਮੈਂ ਇਹੀ ਲੈਣੀ ਹੈ। ਐਨੀ 38 ਹੀ ਆਇਆ ਸੀ। ਸੋ ਬਹੁਤ ਸੋਹਣੀ ਜੁੱਤੀ ਆ, ਮੈਨੂੰ ਬਹੁਤ ਪਸੰਦ ਆਈ ਆ। ਹਲਕੀ ਜਿਹੀ ਲੂਜ਼ ਲੱਗੀ ਮੈਨੂੰ 38 ਤੋਂ, ਕਿਉਂਕਿ ਵੈਰੀ ਕਰਦਾ ਰਹਿੰਦਾ ਹੈ ਨਾ ਮਟੀਰੀਅਲ ਟੂ ਮਟੀਰੀਅਲ, ਬਟ ਅਦਰਵਾਈਜ਼ ਇਟਸ ਜਸਟ ਫਾਈਨ, ਇਟਸ ਬਿਊਟੀਫੁਲ ਐਂਡ ਆਈ ਲਵ ਇਟ। ਥੈਂਕ ਯੂ ਸੋ ਮਚ ਮਨਮੀਤ। एंड ऑल्सो गाइस मैं ਤੁਹਾਨੂੰ ਕੁਝ ਦਿਖਾਣਾ ਚਾਹਨੀ ਆ ਜੋ ਮਤਲਬ ਮੇਰੇ ਮਮਾ ਯੂਜ਼ ਕਰਦੇ ਸੀਗੇ, ਇਅਰਿੰਗਸ ਵਗੈਰਾ ਤੇ ਪਰਾਂਦਾ, ਐਂਡ ਉਹ ਮੈਨੂੰ ਮਮਾ ਨੇ ਕੱਲ ਦਿੱਤਾ ਹੈ, ਸੋ ਮੈਂ ਤੁਹਾਨੂੰ ਉਹ ਦਿਖਾਣੀ ਆ। ਬਹੁਤ ਸੋਹਣੀ ਜੁਐਲਰੀ ਆ। ਸੋ ਯਾ ਮੈਨੂੰ ਪਰਾਂਦੇ ਦਾ ਬਹੁਤ ਸ਼ੌਂਕ ਆ, ਬਟ ਮੈਂ ਕਦੀ ਪਾਇਆ ਨਹੀਂ। ਇਹ ਮਮਾ ਦਾ ਬਹੁਤ ਪੁਰਾਣਾ ਹੈ, ਗੋਲਡਨ। ਆਈ ਜਸਟ ਹੋਪ ਮੈਂ ਤੁਹਾਨੂੰ ਕਿਸੇ ਵੀਡੀਓ 'ਚ ਪਾ ਕੇ ਦਿਖਾਉਂਗੀ। है इयरिंग्स है, झुमका टाइप। या इधर दिखा। ओके, देन कंगन है, बहुत सोनिया। देखो साइज भी परफेक्टली आया है मम्मा ਦੇ ਕੰਗਨ ਨੇ। then again these are really heavy, बहुत heavy ਨੇ ਇਹ ਵਾਲੇ। ਸੋਹਣੇ ਆ ਨਾ, ਜੈਪੁਰੀ ਸਟਾਈਲ ਹੈ, ਕੁੰਦਨ ਵਿੱਚ ਹੈਗਾ ਆ। then I'll show you। है मैनू काफी पसंद है,
तो मैं एक पा के दिखा देनी है। ओ मैं इयररिंग्स पाए हुए हैं। ਇਹ ਵਾਲੇ ਇਅਰਿੰਗਸ ਬਹੁਤ ਸੋਹਣੇ ਆ, ਸਿਲਵਰ ਦੇ ਆ, ਝੁਮਕਾ ਟਾਈਪ ਹੈ। ਆਵਾਜ਼ ਵੀ ਇਹ ਇਅਰਿੰਗਸ ਬਹੁਤ ਸੋਹਣੇ ਆ, ਝੁਮਕਾ ਟਾਈਪਸ ਨੇ ਐਂਡ ਆਵਾਜ਼ ਵੀ ਬਹੁਤ ਕਰਦੇ ਆ। ਆਈ ਲਾਈਕ ਇਟ। ਦੈਨ ਇਹ ਵੀ ਬਹੁਤ ਸੋਹਣੇ ਆ, ਇਹਦੇ ਨਾਲ ਖਿੱਚਾਂ ਨੇ, ਸੋ ਅਗਰ ਜ਼ਿਆਦਾ ਹੈਵੀ ਲੱਗੇ तो तुसी खिच्चा यूज़ कर सकते हो, अगर नहीं पानी हो थोड़ी मर्जी है, बट मैं पाना प्रेफर करूँगी क्योंकि मेरे को ज़्यादा हैवी है ना पाए नहीं जाते, तो इधर सोहने लगते हैं। दैन है भी थोड़े हैवी हैं, ये तो मैं एक बार पाए भी सी मम्मा दे, बहुत सोहने हैं, जो सूट नाल पाए सी मैं एक मैरिज पे, बहुत सोहने हैं। ਇਹ ਵੀ ਕੁੰਦਨ ਦੇ ਹੈ, ਕੁੰਦਨ ਵੀ ਹੈ, ਜੜਾਊ ਵੀ ਹੈ, ਮੋਤੀ ਵੀ ਹੈ। ਇਹ ਵੀ ਬਹੁਤ ਸੋਹਣੇ ਆ, ਕਲਰਫੁਲ। ਜਿੱਦਾਂ ਜਾਗੋ ਹੁੰਦੀ ਹੈ ਉਹਦੇ ਤੇ ਤੁਸੀਂ ਪਾ ਸਕਦੇ ਹੋ, ਲਹਿੰਗੇ ਦੇ ਨਾਲ, ਘੱਗਰੇ ਦੇ ਨਾਲ, ਸੋਹਣੇ ਲੱਗਦੇ ਆ। ਇਹ ਨਿੱਕੇ ਕਾਨੀ ਦਿੱਤੀ ਹੈ, ਮੋਤੀਆਂ ਵਾਲੀ ਕਾਨੀ। सोनिया तो मैं मिंट नहीं लाया, मैं चुकन लग्या, मम्मी ने जो ही दिते मैं नाल चुक ले कि हाँ ये ज्वेलरी मेरे को ही आनी चाहिए, मैंने बहुत शौक है ज्वेलरी का। तो लॉकडाउन खुलता है, फिर किसी ब्याह ते जाने हैं, फिर पा के भी दिखाऊंगी तुहानू मैं। चलो मिलते हैं फिर अगली वीडियो। बाय।